लो भाई दोस्तों, अज आप पहुँच गए पिंड दौधर दे विच, जो कि मोगे जिले का सब तो बड़ा पिंड कहलाया जाता, जिथे एक नहीं बल्कि दो सरपंच ने दौधर पिंड दे। अज ही बहुत बड़े पद्धर ते इत्थे बाजी हुंदी है, तुहानू दिखाउणी आ आपां बाजी हुण जा रही है। तो बहुत ही दूरों दूरों अनामी कबूतर पहुँचे हुए ने, तो नाल ही अज आपां तुहानू इह दिखाउणा वी जदों कबूतर छड़दे आ, कबूतरां दे मोहरां लगदियां, स्टैंपां लगदियां, कबूतरां दे फार्म भरे जांदे, नाम लिखे जांदे आ, दिखाया जांदा वी किहड़ा कबूतर किहदा की उहदा रंग आ, उह सारा तुहानू दिखाउणा। तो वीडियो दे नाल तुसीं बने रहना बई, नाले तुहानू आपां दिखाउणा बई जिहड़े मेरे भरा चंडीगढ़ तरन तारण तो पहुँचे हुए ना कबूतर लैके, उन्हां नाल वी गल्लबात कराउणी आ। अज तुहानू आपां सारा माहौल दिखाउणा कबूतर बाजी दा, जो इत्थे बाजी चल रही आ, तुहानू घरे बैठे ही आनंद आ जाणा। तो वीडियो दे नाल तुसीं बने रहना, आपां टाइम नहीं ज़्यादा खराब करना, आ जाओ फिर वीडियो स्टार्ट करदे आ। लो बई दोस्तों, आपणा तुहानू हुण फार्म भी दिखावांगे किवें भरे जाते कबूतर वाले, और नाल दी नाल जिहड़ियां स्टैंपां लगदियां कबूतर ते किवें लगदियां भी तुहानू दिखाउंदे आ। पहले आपां इधर निगाह मार लैंदे आ, उदू बाद तुहानू आपां फार्म दिखावांगे बई किवें पता लगदा किहड़े फलाने पिंड वाले बंदे दा किहड़ा कबूतर आ, ते उहदा किहड़ा रंग आ, किवें आ किवें नहीं, किवें खाने भरे जाते। आ देखो स्टैंपां लग रही कबूतरां ते, ते जिहड़े कबूतर ते स्टैंप ना लगे ते उह बाजी दे विच अलाउड नहीं बई, मतलब उह मन्निया नहीं जाणा। तो बारो बारी आ देखो सारे भरा के कबूतर से स्टैंप लवा रहे ने, तो इदू बाद सारे कट्ठे करके कबूतर छड़नगे। अब्बल तो तुम अद्धे सीन देख ही ले, अद्धे नहीं मतलब तुम थोड़ी झलक ही देखी है, जिन्ना टाइम मैं पहला बोलिया बई जेडे कबूतर छड़ रहे थी भरा, तुहानू सारी दिखाउणी है। बहुत वड्डी कलैपा, वो किन्ने कबूतर आ, माड़ी जी इधर निगाह मरवाउणे हुण तुहानू फार्म वल। आ देखो पहले नंबर पर एक पा के गां भजना बाई का नाम पाया लोपो, उदू बाद अखां किहड़ियां कबूतर दियां अखां लिखियां ने, कबूतर दा किथे किथे कछ च रंग कीता, फरते कीता, पूछते कीता, फिर वह रंग उत्थे लाया उस स्कैच नाल, बई पता लगे बई जिहड़ा भजना लोपो वाला जां कोई होर मेरा वीर भरा ओह उहदा कबूतर किहड़ा किहड़े रंग दा किवें आ किवें नहीं। अज तुहानू आपां फार्म दिखाता बई किवें भरिया जांदा, बहुत वीरां नूं इह गल्लां पता नहीं सी, अज तुहानू आपां बहुत दिखाउणियां। तो इधर देख लो दोस्तों, मगरले पासे दी कैमरा मरा दिना, मैं पहला अगे खड़ा सी बई, कबूतर ते मोहरां लग गई, स्टैंपा लग गई ने, ना सारे दे फार्म ते चढ़ गए आ। तो प्रबंधक वीर ने ऐलान करता भी आपदे आपदे कबूतरां नूं पानी ला लो बई छड्डन की तैयारी है। लो बई सज्जनों, हुण ना आपां तुहानूं कबूतरां नूं पानी किवें लाउंदे आ इह दिखाउणा बई, बड़ियां नवीं नवीं तो अलग जिहियां चीज़ां दिखाउणियां भी, बाजी तो हरेक ही दिखा दिंदा, आदि इहो जिहियां चीज़ां नहीं कोई दिखाउंदा भी कबूतरां नूं पानी किवें लगदा, फार्म किवें हुंदे कबूतरां ने जिहड़े भरे जांदे आ, जां जिहड़ियां होर गल्लां जिवें कबूतर किवें छड्डदे आ। ते आ देखो पानी लगन तों बाद कबूतर छड्डणगे, बाई हुणी कमेटी वल्लों ऐलान हो जाणा, ते उदू बाद तुहानूं दिखावांगे कबूतर छड्डदे सारे क्लिप। ते आ पानी लग रिहा कबूतरां नूं, ते आ बाई जी नाल भी आपां इंटरव्यू करांगे, गल्लबात करांगे, दो चार गल्लां नाल दी नाल तुहानूं दस्सांगे बई किहड़ा मेरा भरा कित्थों आया किवें आया, ते किन्ने वजे, मतलब मोटिया मोटिया जिहड़ियां गल्लां हुंदियां बाजी वालियां मेन वह करांगे। ते आ देखो दूजे पासे मेरा भरा बदाम खवा रहा कबूतरी नूं, ते हुण इहनूं पानी दऊगा, ते अगे दी अगे तुहानूं दिखाई जाणा वी मेरे वीर भरा जिहड़े सारे पानी किवें लाउंदे आ आपदे कबूतर नूं, कोई सरिंज ना पानी पिंदा देखो, कोई जिवें वो तुसीं देखे सी पैप जी जिहड़ी पतली जी मूहरों उत्तों खुली वो कीप जी, जिवें आपां कीप कह दईए, कोई कीप ना पिंदा, ते कोई आ देखो सरिंज ना पिंदा, आपदा अलग अलग सारिआं दा वक्खरा वक्खरा तरीका। ते आएं वी नहीं वी कबूतर नूं बाला ही पानी पिया देना बई, इहदे नाल उहदी बखी भी भर जांदी, कबूतर छेती भी उतर आउंदा। ते आ जाओ हुण दूजे पासे, लो बई कबूतर छड्डन लग गए ने मेरे वीर, कमेटी वालिआं नूं ऐलान हो गया भी कबूतर छड़ दो एक एक करके, वो देखो सारे कबूतर छड़ते आ पानी दे के। ते आपां बाजी तुहानूं सारी दा कवर नहीं करा सके बई कौन विजेतू आ, कौन मतलब बाजी जी ने मारी आ बाजी दे विच। ते इह जिहड़ी सारी वीडियो तुसीं हरभेज बाई दे चैनल ते जाके देख सकदे हो, आ जिहड़ी नीली शर्ट वाला खड़ा बाई इधर, ते हरभेज सिद्धू दे चैनल ते जाके। ते आपां तुहानूं अज मेन मेन झलकां ही दिखाउणियां सी
ਬਈ ਕੀ ਮਾਹੌਲ ਆ ਦੌਧਰ ਦੇ ਵਿੱਚ ਬਾਜੀ ਦਾ, ਕੀ ਚੱਲ ਰਿਹਾ। ਦੂਸਰ ਵੀ ਛੱਡਣੀ ਆ ਬਾਈ ਹੁਣਾਂ ਨੇ, ਅਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਪਹਿਲੇ ਦਿਨ ਦਾ ਮਾਹੌਲ ਤੁਹਾਨੂੰ ਆਪਾਂ ਦਿਖਾਤਾ ਹੈ, ਅਤੇ ਤੁਸੀਂ ਜਾ ਕੇ ਦੇਖ ਲਿਓ। ਅਤੇ ਇੱਕ ਹੋਰ ਬਹੁਤ ਵਧੀਆ ਗੱਲ ਲੱਗੀ ਮੈਨੂੰ ਕਮੇਟੀ ਵਾਲੇ ਬਾਈਆਂ ਦੀ, ਬਈ ਲੰਗਰ ਟੁੱਟ ਵਰਤ ਰਿਹਾ ਸੀ ਚਾਹ ਪਕੌੜਿਆਂ ਦਾ। ਉੱਧਰ ਵੀ ਤੁਹਾਨੂੰ ਨਿਗਾਹ ਮਰਵਾਵਾਂਗੇ, ਦੇਖਣ ਵਾਲੀ ਚੀਜ਼ ਆ ਵੀ ਆਏ ਨਹੀਂ ਜਿਹੜੇ ਕਬੂਤਰ ਬਾਜ ਆਏ ਆ ਮੇਰੇ ਭਰਾ ਜਾਂ ਸਾਡੇ ਵਰਗੇ ਕੈਮਰਾਮੈਨ ਵੀਡੀਓ ਬਣਾਉਣ ਵਾਲੇ, ਉਹਨਾਂ ਵਾਸਤੇ ਆ ਇਹ। ਬਾਹਰੋਂ ਆ ਕੇ ਵੀ ਜੇ ਕੋਈ ਚਾਹਵਾਨ ਪਕੌੜਿਆਂ ਦਾ ਲੰਗਰ ਛਕਣ ਦਾ, ਉਹ ਛੱਕ ਸਕਦਾ ਸੀ, ਖੁੱਲ੍ਹਾ ਅਤੇ ਅਟੁੱਟ ਲੰਗਰ ਵਰਤਦਾ ਸੀ। ਅਤੇ ਉੱਧਰ ਤੁਹਾਨੂੰ ਦਿਖਾਵਾਂਗੇ ਕਿਵੇਂ, ਮਤਲਬ ਉੱਧਰ ਵੀ ਰੌਣਕਾਂ ਫੁੱਲ ਲੱਗੀਆਂ ਕਬੂਤਰ ਛੱਡਣ ਤੋਂ ਬਾਅਦ। ਸਾਰੇ ਮੇਰੇ ਵੀਰ ਭਰਾ ਦੇਖੋ ਚਾਹ ਪੀਣ ਜਾਣਗੇ, ਆਪਾਂ ਵੀ ਚੱਲਾਂਗੇ ਉੱਧਰ ਅਤੇ ਪਕੌੜੇ ਖਾਵਾਂਗੇ। ਅਤੇ ਇੱਧਰ ਪਹਿਲਾਂ ਤੁਹਾਨੂੰ ਆਪਾਂ ਸਾਰੇ ਸੀਨ ਦਿਖਾ ਦਿੰਦੇ ਹਾਂ ਕਬੂਤਰ ਛੱਡਦਿਆਂ ਦੇ। ਅਤੇ ਦੱਸ ਦਈਏ ਵੀ ਸਾਰੇ ਟੋਟਲ ਕਬੂਤਰ ਆ ਜਿਹੜੇ ਉਹ 37 ਕਬੂਤਰ ਨੇ। ਅਤੇ ਇੱਕ ਕਬੂਤਰ ਉੱਤਰ ਵੀ ਆਇਆ ਸੀ ਵਿੱਚ ਦੀ, 2 ਮਿੰਟ ਹੀ ਉੱਡਿਆ ਉੱਤਰ ਆਇਆ ਸੀ ਕਿਉਂਕਿ ਪਾਣੀ ਜ਼ਿਆਦਾ ਪਿਆ ਤਾ, ਵੀ ਮਤਲਬ ਬੱਖੀ ਭਰ ਗਈ ਕਬੂਤਰ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਜ਼ਿਆਦਾ ਪਾਣੀ ਨਹੀਂ ਪਿਆਉਣਾ ਚਾਹੀਦਾ, ਕਬੂਤਰ ਨੂੰ ਬੱਖੀ ਭਰ ਜਾਂਦੀ ਹੈ। ਅਤੇ ਫਿਰ ਉਹ ਕਬੂਤਰ ਦਾ ਪਾਣੀ ਕੱਢਿਆ ਉਹਨੂੰ ਟੇਢਾ ਕਰਕੇ, ਕਿਵੇਂ ਬਾਈ ਨੇ ਜਿਵੇਂ ਹੁੰਦਾ ਤਰੀਕਾ। ਅਤੇ ਉਦੋਂ ਬਾਅਦ ਜਿਹੜੇ ਉਹਨਾਂ ਕੋਲ ਦਾ ਪੇਚ ਹੁੰਦੇ ਉਹ ਵਰਤ ਕੇ, ਅਤੇ ਫਿਰ ਕਬੂਤਰ ਦੁਬਾਰਾ ਡਾਇਆ। ਅਤੇ ਆ ਮੇਰੇ ਭਰਾ ਜਿਨ੍ਹਾਂ ਨੇ ਤਾਂ ਡਾਤੇ ਕਬੂਤਰ, ਉਹ ਤਾਂ ਹੌਲੀ ਹੌਲੀ ਉੱਧਰ ਨੂੰ ਲੰਗਰ ਵੱਲ ਨੂੰ ਮਤਲਬ ਖਿਸਕੀ ਜਾਂਦੇ, ਤੁਰੀ ਜਾਂਦੇ ਆ। ਕਮੇਟੀ ਵਾਲੇ ਵੀਰ ਭਰਾਵਾਂ ਨੇ ਵੀ ਕਿਹਾ ਸੀ ਬਈ ਜਿਵੇਂ ਜਿਵੇਂ ਕਬੂਤਰ ਤੁਸੀਂ ਛੱਡੀ ਗਏ ਉਵੇਂ ਉਵੇਂ ਤੁਸੀਂ ਉੱਧਰ ਲੰਗਰ ਜਿਹੜਾ ਆਪਣਾ ਵਰਤਾਇਆ ਜਾ ਰਿਹਾ ਉੱਧਰ ਉੱਠ ਜਾਣਾ, ਕਿਉਂਕਿ ਭੁੱਖ ਸਾਰਿਆਂ ਨੂੰ ਹੀ ਲੱਗੀ ਸੀ, ਰੋਟੀ ਕੋਈ ਵੀ ਨਹੀਂ ਖਾ ਕੇ ਆਏ ਸੀ। ਚਾਹ ਪੀ ਕੇ ਸਾਰੇ ਆਏ ਸੀ 5 ਵਜੇ ਦੇ, 4:30 ਵਜੇ ਦੇ ਪਹੁੰਚੇ ਹੋਏ ਨੇ ਸਾਰੇ ਕਬੂਤਰ ਬਾਜ। ਬਈ ਐਂ ਨਾ ਸਮਝ ਲਓ ਵੀ ਕਬੂਤਰਾਂ ਵਾਲੇ ਅਮਲੀ ਜੇ ਹੁੰਦੇ ਆ ਵੀ ਇਹਨਾਂ ਨੇ ਕਿੱਥੇ ਟਾਈਮ 'ਤੇ ਪਹੁੰਚਣਾ। ਨਹੀਂ ਬਈ, ਮੈਂ ਅੱਜ ਦੇਖ ਕੇ ਹੈਰਾਨ ਰਹਿ ਗਿਆ ਬਈ 4:30-5 ਵਜਦੇ ਨੂੰ ਸਾਰੇ ਕਬੂਤਰ ਬਾਜ ਤਰਨ ਤਾਰਨ ਤੋਂ ਆ ਦੇਖੋ ਜਿਹੜੇ ਬਾਈ ਨੇ ਪੈਂਟ ਵਾਲੇ ਨੇ ਜੀਨ ਵਾਲੇ ਨੇ ਗੁਲਾਬੀ ਟੀ ਸ਼ਰਟ ਵਾਲੇ ਨੇ ਹੁਣ ਕਬੂ ਸ਼ਰਟ ਵਾਲੇ ਨੇ ਕਬੂਤਰ ਛੱਡਿਆ। ਅਤੇ ਇਹ ਬਾਈ ਤਰਨ ਤਾਰਨ ਤੋਂ ਆਇਆ, ਇਹਦੇ ਨਾਲ ਵੀ ਆਪਾਂ ਇੰਟਰਵਿਊ ਕਰਾਂਗੇ, 2-4 ਗੱਲਾਂ ਕਰਾਂਗੇ। ਅਤੇ ਮੈਂ ਹੈਰਾਨ ਰਹਿ ਗਿਆ ਦੇਖ ਕੇ ਵੀ ਮਤਲਬ ਅੱਧਿਓਂ ਵੱਧ ਕਬੂਤਰ ਬਾਜ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਸੀ ਉਹ ਤਾਂ 4:30-5 ਪਹੁੰਚ ਗਏ ਸੀ, ਬਾਕੀ ਜਿਹੜੇ ਮੇਰੇ ਵੀਰਾਂ ਨੇ ਦੂਰੋਂ ਆਉਣਾ ਸੀ ਉਹਨਾਂ ਨੂੰ ਟਾਈਮ ਭਾਲਾ ਲੱਗ ਗਿਆ, ਪਰ ਅੱਬਲ ਤਾਂ ਸਾਰੇ ਪਹੁੰਚੇ ਵੀ ਸੀ। ਅਤੇ ਆਹ ਦੇਖੋ ਸਾਰੇ ਕਬੂਤਰ ਛੱਡਦੇ ਨੇ, ਅਤੇ ਹੁਣ ਆਪਾਂ ਲੰਗਰ ਵੱਲ ਚੱਲਦੇ, ਉੱਧਰ ਵੀ ਤੁਹਾਨੂੰ ਸੀਨ ਦਿਖਾਉਂਦੇ ਹਾਂ। ਅਤੇ ਵੀਡੀਓ ਕਿਵੇਂ ਲੱਗ ਰਹੀ ਤੁਸੀਂ ਇਹ ਵੀ ਦੱਸਣਾ। ਇਦੋਂ ਬਾਅਦ 'ਚ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਸਾਰੇ ਕਬੂਤਰ ਬਾਜ ਨੇ। ਅਤੇ ਆਪਾਂ ਪਹਿਲਾਂ ਲੰਗਰ ਵੱਲ ਚੱਲਦੇ, ਉਦੋਂ ਬਾਅਦ ਗੱਲਬਾਤ ਤੁਹਾਨੂੰ ਦਿਖਾਵਾਂਗੇ ਕਿਵੇਂ ਹੁੰਦੀ ਹੈ। ਅਤੇ ਆ ਇਕੱਠ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਬੂਤਰ ਛੱਡਣ ਤੋਂ ਬਾਅਦ ਸਾਰਿਆਂ ਦੇ ਮੂੰਹ ਉੱਤੇ ਨੂੰ ਹੀ ਆ, ਦੇਖਦੇ ਆ ਵੀ ਸਾਡਾ ਕਬੂਤਰ ਕਿੱਥੇ ਫਿਰਦਾ, ਕਿਵੇਂ ਆ ਕਿਵੇਂ ਨਹੀਂ। ਅਤੇ ਆ ਜਾਓ ਫਿਰ ਇਦੋਂ ਬਾਅਦ 'ਚ ਹੁਣ ਆਪਾਂ ਚੱਲਦੇ ਹਾਂ ਉੱਧਰ ਲੰਗਰ ਵੱਲ, ਉੱਧਰਲੇ ਸੀਨ ਦਿਖਾਉਂਦੇ ਹਾਂ, ਉੱਧਰ ਗੱਲਬਾਤ ਕਰਦੇ ਹਾਂ ਵੀ ਕੀ ਬਣਦਾ। ਲਓ ਬਈ ਹੁਣ ਆਪਾਂ ਆ ਗਏ ਹਾਂ ਲੰਗਰ ਵਾਲੇ ਪਾਸੇ, ਅਤੇ ਇੱਧਰ ਤੁਸੀਂ ਦੇਖ ਲਓ ਬਈ ਇਕੱਠ ਉੱਧਰ ਜਿੰਨਾ ਸੀ ਇੱਧਰ ਵੀ ਉਨਾ ਹੀ ਹੋ ਗਿਆ, ਵੀ ਸਾਰੇ ਮੇਰੇ ਬਾਜੀਆਂ ਨੇ ਭਰਾ ਕਬੂਤਰਾਂ ਵਾਲੇ ਕਬੂਤਰ ਛੱਡ ਕੇ ਇੱਧਰ ਬਿਰਾਜਮਾਨ ਹੋ ਗਏ ਨੇ। ਆਹ ਦੇਖ ਲਓ ਕੁਰਸੀਆਂ ਮੱਲੀਆਂ ਗਈਆਂ ਅਤੇ ਚਾਹ ਪਕੌੜੇ ਚੱਲ ਰਹੇ ਆ, ਫਿੰਗਰ ਆਲੂ ਵਾਲੇ ਪਨੀਰ ਵਾਲੇ ਪਕੌੜੇ ਵੀ ਜਿਹੜੇ ਸਾਰੇ ਆਲਰਾਊਂਡਰ ਹੀ। ਅਤੇ ਇਦੋਂ ਬਾਅਦ 'ਚ ਹੁਣ ਮੇਰੇ ਵੀਰ ਭਰਾ ਜਿਹੜੇ ਬਾਹਲੇ ਕਾਹਲੇ ਆ ਉਹ ਤਾਂ ਨਾਲ ਹੀ ਪਕੌੜੇ ਖਾਂਦੇ ਖਾਂਦੇ ਮੂੰਹ ਉਹਨਾਂ ਦਾ ਤਾਂ ਹੀ ਆ ਦੇਖੀ ਜਾਂਦੇ ਵੀ ਕਬੂਤਰ ਸਾਡਾ ਕਿੱਥੇ ਆ। ਅਤੇ ਆਹ ਦੇਖ ਲਓ ਮਾਹੌਲ ਇੱਥੇ ਕਿਵੇਂ ਵਿਆਹ ਵਾਂਗੂ ਬਣਿਆ ਵਿਆ, ਟੈਂਟ ਟੁੰਟ ਪੂਰਾ ਕੈਮ ਕਰਕੇ ਲਾਇਆ ਬਾਈ ਹੁਣਾਂ ਦਾ, ਅਤੇ ਚਾਹ ਪਾਣੀ ਪਕੌੜੇ ਸਾਰਾ ਕੁਝ ਚੱਲ ਰਿਹਾ। ਦੇਖ ਲਓ ਇਕੱਠ ਪੂਰਾ, ਅਤੇ ਜਿਹਨਾਂ ਦਾ ਸੀਟ ਮਿਲ ਗਈ ਉਹਦਾ ਕੁਰਸੀਆਂ, ਅਤੇ ਜਿਹਨੂੰ ਨਹੀਂ ਮਿਲੀ ਅਤੇ ਉਹ ਮੇਰੇ ਵਰਗੇ ਥੱਲੇ ਬਹਿ ਕੇ ਵੀ। ਅਤੇ ਕੰਮ ਪੂਰਾ ਜ਼ੋਰਾਂ 'ਤੇ ਇੱਧਰ ਚੱਲ ਰਿਹਾ। ਉਦੋਂ ਬਾਅਦ 'ਚ ਆਪਾਂ ਦੂਜੇ ਪਾਸੇ ਫਿਰ ਚੱਲਦੇ ਹਾਂ, ਇੰਟਰਵਿਊ ਕਰਦੇ ਹਾਂ, ਆ ਜਾਓ ਫਿਰ। ਲਓ ਵੀ ਦਰਸ਼ਕੋ ਹੁਣ ਆਪਾਂ ਪਹਿਲੇ ਬੰਦਿਆਂ ਕੋਲ ਪਹੁੰਚ ਕੇ ਜਿਹਨਾਂ ਦੀ ਇੰਟਰਵਿਊ ਕਰਨੀ ਆਪਾਂ ਸਟਾਰਟ ਕਰਤੀ ਆ। ਅਤੇ ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸਵਾਗਤ ਆ, ਸਤਿ ਸ਼੍ਰੀ ਅਕਾਲ ਤੁਹਾਨੂੰ ਤਿੰਨਾਂ ਨੂੰ। ਅਤੇ ਬਾਈ ਜੀ ਆਪਾਂ ਕਿਹੜੇ ਪਿੰਡੋਂ ਆਏ ਹਾਂ ਜੀ? ਆਪਣਾ ਪਿੰਡ ਵੀਰੇ ਚਤਾਮ ਲਿਆ ਜੀ, ਠੀਕ ਹੈ, ਜ਼ਿਲ੍ਹਾ ਰੋਪੜ, ਠੀਕ ਹੈ ਜੀ, ਹਾਂਜੀ, ਖਰੜ ਦੇ ਇਲਾਕੇ ਆ। ਅਤੇ ਸਵੇਰ ਦੀ ਆਏ ਮੈਂ 5 ਵਜੇ ਦੇ ਇੱਥੇ, ਅਸੀਂ ਉਰੇ 5 ਵਜੇ ਪਹੁੰਚ ਗਏ ਸੀ, ਜਾਣੂ ਕਿ ਝਾੜੂ ਲਾਉਂਦੇ ਸੀ ਉਦੋਂ ਜਦੋਂ ਪਹੁੰਚ ਗਏ ਸੀ, ਜਦੋਂ ਪਹੁੰਚ ਗਏ ਸੀ। ਹਾਂਜੀ, ਅਤੇ ਕਿੰਨੇ ਕਬੂਤਰ ਬਾਈ ਜੀ ਆਪਣੇ? ਆਪਣੇ 4 ਨੇ ਵੀਰੇ, 4 ਨੇ, ਹਾਂਜੀ, ਠੀਕ ਆ। ਅਤੇ ਮੋਹਰਾਂ ਲਾ ਕੇ ਵੀ ਕਬੂਤਰ ਉੱਡ ਗਏ ਨੇ? ਉੱਡ ਗਏ ਵੀਰੇ, ਆਪਣਾ ਆਪਾਂ ਅੱਜ ਆਪਣੇ ਉਸਤਾਦ ਦੇ ਪਿੰਡ ਆਏ, ਆਪਣਾ ਫੌਜੀ ਦਾ ਉੱਧਰ ਉਸਤਾਦ ਹੈ ਵੀਰੇ ਆਪਣਾ, ਠੀਕ ਹੈ, ਕਬੂਤਰਾਂ ਨੇ, ਹਾਂਜੀ, ਠੀਕ ਹੈ, ਠੀਕ ਹੈ। ਵੀ ਲੱਗਦਾ ਕਬੂਤਰ ਆਪਣੇ ਜਿੱਤਣਗੇ ਤਕੜੇ ਹੀ? ਹਾਂਜੀ ਹਾਂ, ਪੂਰੇ ਤਕੜੇ ਨੇ ਵੀਰੇ, ਪੂਰੀ ਕਿੱਲ ਛੱਡੇ ਆ, ਬਾਕੀ ਕਿਸਮਤ ਆ ਮੁਕੱਦਰ ਤੇ ਹੁੰਦਾ ਵੀ ਆਪਦੇ ਲਈ ਪੂਰੇ ਫੁੱਲ ਓਕੇ ਕਰਕੇ ਛੱਡੇ ਆ, ਓਕੇ ਕਰਕੇ ਐਨ ਜਮਾਂ ਲੱਤ ਕੇ ਛੱਡੇ ਆ।
ठीक है ठीक है। तो दर्शकों आ जाओ, आप निक्किया निक्किया गल्लां कर रहे हैं, सारे बाइयां नूं पुछना कित्थों कित्थों आए हैं। बाजी धन्नवाद तुहाडा तुहाडे दर्शन लई, ते जरूर जित्तूगा तुहाडा कबूतर। लो भी दर्शको अगे वाल नूं आ जाओ हुण। सति श्री अकाल बाई जी, पहला सारे जी बाई जी धन्नवाद। केड़े पिंड वाए बाई जी आपां? बाई जी अपना पिंड आ कोट धर्म चंद कलां, जिला तरनतारन साहब। ठीक है, बॉर्डर एरिया अपना माझा एरिया भी जी। ठीक है, हांजी हांजी। देख लो दर्शको, दूजे थां ते आए ते दूजे बई बाई बहुत दूरों दूरों आ रहे, सारे बहुत दूरों दूरों आए, कोई है जिहड़ा नेड़ों आया हो। ते बाई जी किन्ने कबूतर अपने? ਹਾਂਜੀ ਬਾਈ, ਇੱਕੋ ਜਾਨਵਰ ਛੱਡਿਆ ਆਪਾਂ, ਇੱਕ ਕਬੂਤਰ ਛੱਡਿਆ ਅੱਜ ਬਾਜੀ 'ਚ। ਅਤੇ ਮਤਲਬ ਵਧੀਆ ਉਪਰਾਲਾ ਵੀਰ ਹੋਣਾ ਦਾ, ਪਹਿਲਾਂ ਬਾਜੀਆਂ ਸੁਣਿਆ ਸੀ, ਬਹੁਤ ਵਧੀਆ ਦੋਧਰ ਪਿੰਡ 'ਚ ਹੁੰਦੀਆਂ ਵਾ, ਅਤੇ ਇਸ ਕਰਕੇ ਅਸੀਂ ਆਹ ਵੀਰ ਨੇ ਸਾਨੂੰ ਦੱਸ ਪਾਈ ਇਹਦਾ ਵੀਰ ਦਾ ਪਿੰਡ ਰੌਲੀ ਆ। ਹਾਂਜੀ, ਅਤੇ ਫਿਰ ਅਸੀਂ ਸਾਡੇ ਦਿਲ 'ਚ ਕਾਫੀ ਚਿਰ ਦੀ ਇੱਛਾ ਸੀ ਵੀ ਮਾਲਵੇ ਜਾ ਕੇ ਬਾਜੀ ਛੱਡੀਏ, ਅਤੇ ਇਸ ਕਰਕੇ ਅਸੀਂ ਇੱਥੇ ਦੋਧਰ ਪਿੰਡ ਬਾਜੀ ਛੱਡਣ ਆਏ। ਵਾਹਵਾ ਟਾਈਮ ਤੋਂ ਸ਼ੌਂਕ ਆ ਜੀ ਤੁਹਾਨੂੰ ਬਾਜੀਆਂ ਦਾ? ਹਾਂਜੀ, ਤਕਰੀਬਨ 10 ਕੁ ਸਾਲ ਤਾਂ ਹੋ ਹੀ ਚੱਲੇ ਕਬੂਤਰ ਰੱਖਿਆ ਨੂੰ, ਅਤੇ 5-6 ਸਾਲ ਤੋਂ ਬਾਜੀਆਂ ਛੱਡਦੇ ਆ ਰਹੇ ਹਾਂ ਵੀ ਜੀ। ਠੀਕ ਹੈ, ਅਤੇ ਬਹੁਤ ਸੋਹਣੀ ਗੇਮ ਆ, ਅਤੇ ਵਧੀਆ ਗੇਮ ਆ ਇਹਨਾਂ, ਕਦੇ ਪੁੱਠੇ ਸਿੱਧੇ ਬੰਨੇ ਧਿਆਨ ਵੀ ਨਹੀਂ ਜਾਂਦਾ ਆਪਣੇ ਪਰਿੰਦਿਆਂ ਵਾਲੇ ਧਿਆਨ। ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਤੇ ਬੜੀ ਪਰਮਾਤਮਾ ਦੀ ਕਿਰਪਾ ਵੀ ਪੁੱਠੇ ਸਿੱਧੇ ਕੰਮਾਂ ਤੋਂ ਬਚਾਅ ਵਾ, ਬਚਾਅ ਵਾ। ਹਾਂਜੀ ਹਾਂਜੀ। ਅੱਛਾ, ਕਬੂਤਰ ਹੁਣ ਛੱਡਿਆ ਵੀ ਚਾਹ ਪਾਣੀ ਪੀਂਦੇ ਹੁਣ ਬਈ? ਮਤਲਬ ਮੈਂ ਨਾ ਵੀਰ ਹੋਣਾ ਨੇ ਤੇ ਬਹੁਤ ਜ਼ਿਆਦਾ ਸਿਰਾ ਉਪਰਾਲਾ ਚਾਹ ਪਾਣੀ ਦਾ ਕਰਾਇਆ, 5 ਵਜੇ ਅਸੀਂ ਇੱਥੇ ਪਹੁੰਚ ਗਏ ਹਾਂ, ਉਦੋਂ ਵੀ ਪਕੌੜੇ ਨਿਕਲਣ ਡਿਆ ਸੀ, ਤੇ ਆਉਂਦੇ ਪਹਿਲਾਂ ਤੁਹਾਡੀ ਸੇਵਾ ਪਾਣੀ ਕਰੀਏ, ਖਾਓ ਪੀਓ ਜੋ ਖਾਣਾ ਪੀਣਾ, ਤੇ ਬਾਅਦ 'ਚ ਕਬੂਤਰ ਆਪਣੇ ਐਂਟਰ ਕਰਾਇਆ, ਉਹਦੇ ਫਿਰ ਬਾਜੀ ਡਾਇਓ, ਬਹੁਤ ਹੀ ਵਧੀਆ ਉਪਰਾਲਾ ਕੀਤਾ ਦੋਧਰ ਪਿੰਡ ਵਾਲੇ। ਜ਼ਰੂਰ ਜ਼ਰੂਰ ਬਾਈ ਜੀ, ਤੁਹਾਡਾ ਜ਼ਰੂਰ ਕਬੂਤਰ ਜਿੱਤੂਗਾ, ਮਾਲਕ ਕਿਰਪਾ ਕਰੇ। ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ, ਚਲੋ ਪਰਮਾਤਮਾ ਦੇ ਹੱਥ ਵਾਸੇ ਆ ਸਾਰਾ ਕੁਝ। ਹਾਂਜੀ, ਚਲੋ ਅੱਜ ਦਰਸ਼ਕ ਹੁਣ ਅੱਗੇ ਵੱਲ ਨੂੰ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਕਿਹੜਾ ਪਿੰਡ ਆਪਣਾ? ਲੋਪੋ ਅਗਰੀ ਜੀ। ਅੱਛਾ, ਲੋਪੋ ਨੇੜੇ ਹੀ ਆ ਪਿੰਡ ਆਪਣਾ। ਠੀਕ ਹੈ, ਤੇ ਕਿੰਨੇ ਕਬੂਤਰ ਬਾਈ ਜੀ ਆਪਣੇ? ਕਬੂਤਰ 1 ਹੀ ਹੈ ਵੀਰੇ। ਕਬੂਤਰ 1 ਹੀ ਹੈ? ਠੀਕ ਹੈ ਵੀ, ਲੱਗਦਾ ਵੀ ਆਪਣਾ ਕਬੂਤਰ ਜਿੱਤੂਗਾ। ਜਿੱਤੂਗਾ ਵੀਰੇ, ਜ਼ਰੂਰ ਜਿੱਤੂਗਾ ਹੈ ਨਹੀਂ? ਠੀਕ ਹੈ, ਤੇ ਫਿਰ ਕਿੰਨੇ ਕੁ ਟਾਈਮ ਤੋਂ ਤੁਹਾਨੂੰ ਸ਼ੌਂਕ ਆ, ਮਤਲਬ ਬਾਜੀਆਂ ਬੂਜੀਆਂ ਦਾ? ਮਤਲਬ ਨਿੱਕੇ ਹੁੰਦੇ ਤੋਂ ਸਾਨੂੰ ਸ਼ੌਂਕ ਆ ਵੀਰੇ। ਅੱਛਾ, ਉਦੋਂ ਤੋਂ ਜਾਣਦੇ ਹੋ? ਜਾਣਦੇ। ਬਾਈ ਕਿੰਨੀਆਂ ਕੁ ਬਾਜੀਆਂ ਜਿੱਤ ਲੀਆਂ ਹੁਣ ਤਾਈਂ? ਬਾਜੀਆਂ ਜਿੱਤ ਲੀਆਂ 5-4। 4-5 ਜਿੱਤ ਲੀਆਂ? ਠੀਕ ਆ ਵੀ, ਹੁਣ ਪੂਰੀ ਉਮੀਦ ਹੈ ਕਬੂਤਰ ਜਿੱਤੂਗਾ। ਜਿੱਤੂਗਾ। ਚਲੋ ਮਾਲਕ ਕਿਰਪਾ ਕਰੇ ਵੀ ਕਬੂਤਰ ਤੁਹਾਨੂੰ ਛੱਡਤੇ ਮੋਹਰਾਂ ਲਾ ਕੇ। ਹੁਣ ਚਾਹ ਪਾਣੀ ਛੱਕਦੇ ਹਾਂ, ਤੇ ਅੱਜ ਦਰਸ਼ਕੋ ਅੱਗੇ ਵੱਲ ਚੱਲਦੇ ਹਾਂ। ਤੇ ਆਪਣਾ ਤੁਹਾਨੂੰ ਛੋਟੀਆਂ ਛੋਟੇ ਵੀ ਸਾਰਿਆਂ ਨਾਲ ਆਪਾਂ ਇੰਟਰਵਿਊ ਕਰਾਉਣੀ ਆ, ਦੱਸਣਾ ਵੀ ਕਿੱਥੋਂ ਕਿੱਥੋਂ ਸਾਰੇ ਆਏ ਆ, ਤੇ ਤੁਸੀਂ ਵੀਡੀਓ ਨਾਲ ਬਣੇ ਰਹਿਣਾ, ਆ ਜਾਓ ਆਪਾਂ ਅੱਗੇ ਵੱਲ ਨੂੰ ਚੱਲਦੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਤੇ ਬਾਈ ਆਪਾਂ ਕਿੰਨੇ ਕਬੂਤਰ ਲੈ ਕੇ ਆਏ? 1 ਕਬੂਤਰ ਲੈ ਕੇ ਆਏ ਵੀਰੇ। ਠੀਕ ਆ, ਕਿਹੜਾ ਪਿੰਡ ਆ ਜੀ ਆਪਣਾ? ਭੈਣੀ ਬੜਿੰਗਾ ਵੀਰੇ, ਰੈਕੋਡ ਕੋਲ। ਅੱਛਾ ਵੀ, ਕਦੋਂ ਦਾ ਸ਼ੌਂਕ ਆ ਫਿਰ ਕਬੂਤਰਬਾਜੀ ਦਾ? ਹੋ ਗਏ ਵੀਰੇ 5-6 ਸਾਲ ਆਪਾਂ ਨੂੰ। ਠੀਕ ਆ ਵੀ, ਇੱਧਰ ਹੀ ਧਿਆਨ ਲੱਗਾ ਪਿਆ। ਹਾਂ, ਤੇ ਬਾਜੀਆਂ ਫਿਰ ਆਪਾਂ ਕਿੰਨੀਆਂ ਕੁ ਜਿੱਤ ਲੀਆਂ? ਬਾਜੀਆਂ ਵੀਰੇ ਜਿੱਤ ਲੀਆਂ 3-4। 3-4 ਜਿੱਤ ਲੀਆਂ? ਹਾਂ। ਐਤਕੀ ਉਮੀਦ ਆ ਵੀ ਫਿਰ ਜਿੱਤੂਗਾ? ਹਾਂ ਹਾਂ ਵੀਰੇ ਪੂਰੀ। ਠੀਕ ਆ, ਤੇ ਬਾਈ ਬਾਬਾ ਮਿਹਰ ਕਰੇ, ਕੋਈ ਨਹੀਂ ਬਾਈ, ਜਿੱਤੂਗਾ ਤੁਹਾਡਾ ਕਬੂਤਰ। ਹਾਂ, ਤੇ ਚਾਹ ਪਾਣੀ ਛਕੋ ਉੱਧਰ, ਤੇ ਨਾਲ ਦੀ ਨਾਲ ਤੁਹਾਨੂੰ ਦਰਸ਼ਕੋ ਅੱਗੇ ਦੀ ਅੱਗੇ ਆਪਾਂ ਗੱਲ ਕਰਾਉਂਦੇ। ਧੰਨਵਾਦ ਬਾਈ ਜੀ, 2-3 ਗੱਲਾਂ ਸਾਡੇ ਨਾਲ ਸਾਂਝੀਆਂ ਕਰਨ ਵਾਸਤੇ। ਲਓ ਵੀ ਦਰਸ਼ਕੋ, ਹੁਣ ਆ ਗਏ ਆਪਾਂ ਬਾਈ ਜਾਂਟੀ ਕੋਲੇ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਬਾਬਾ। ਤੇ ਬਾਈ ਜੀ ਮੈਨੂੰ ਆਏ, ਪਹਿਲਾਂ ਤਾਂ ਸਾਰੀਆਂ ਗੱਲਾਂ ਛੱਡ ਕੇ ਦੱਸੋ ਵੀ ਇਹ ਟਰਾਫੀ ਦਾ ਆਪਣਾ ਕੀ ਇਹ ਹਿਸਟਰੀ? ਇਹ ਟਰਾਫੀ ਆਪਣਾ ਭਰਾ ਜੀ, ਮੁੰਡਾ ਚੰਨੀ ਮਾਣੂ ਕੇ, ਬਹੁਤ ਸੋਹਣੀ ਕਲਮ ਆ ਉਹਦੀ। ਠੀਕ ਹੈ, ਬਾਕੀ ਤੁਸੀਂ ਜਾਣਦੇ ਹੋਗੇ ਸਾਰੇ ਦਾ ਸ਼ੌਂਕ ਵੀ ਆਇਆ ਸੀ। ਹਾਂਜੀ ਹਾਂਜੀ। ਇਹ ਮੱਝੂ ਕੇ ਸਨਮਾਨ ਮਿਲਿਆ ਸੀ ਉਹਨੂੰ, ਉਹ ਚੰਨੀ ਆਪ ਬੰਬੇ ਰਹਿੰਦਾ ਵੀਰ ਕੰਮ ਕਰਦਾ, ਉਹਦਾ ਸਨਮਾਨ ਮੈਂ ਲੈ ਗਿਆ ਸੀਗਾ। ਅੱਜ ਫਿਰ ਇੱਥੇ ਲੈ ਆਏ ਬਾਜੀ, ਤੇ ਇੱਥੇ ਆ ਮੁੰਡੇ ਸੇਲੋ ਵਰਗੇ ਆਏ ਉਹਨਾਂ ਦੇ ਪਿੰਡੋਂ, ਉਹਦੇ ਮਿੱਤਰ ਦੋਸਤ, ਇਹ ਅੱਜ ਲੈ ਜਾਣਗੇ ਕੱਪ ਜੀ ਨਾਲ। ਤੇ ਆਪਣੇ ਆਪ ਦੇ ਕਿੰਨੇ ਕਬੂਤਰ ਆਏ? ਆਪਣੇ 2 ਛੱਡੇ ਵੇ ਜੀ। 2 ਛੱਡੇ ਵੇ? ਹਾਂਜੀ ਠੀਕ ਆ। ਆਪਣਾ ਪਿੰਡ ਕਿਹੜਾ ਜੀ? ਪਿੰਡ ਜਿਉਂ ਦਾ ਵੀਰੇ ਆਪਣਾ, ਬਠਿੰਡਾ ਜਿਲ੍ਹਾ। ਕਦੋਂ ਕਦੇ ਆਏ ਮੈਂ ਫਿਰ ਤੁਸੀਂ ਸਵੇਰ ਦੀ ਆ ਗਏ ਸੀਗੇ 7 ਵਜੇ ਨੂੰ, 6:30 ਵਜੇ ਨੂੰ ਜੀ ਇੱਥੇ। ਠੀਕ ਆ, ਤੇ ਮੂਹਰਾਂ ਲਾ ਕੇ ਕਬੂਤਰ ਛੱਡ ਲਏ, ਤੇ ਚਾਹ ਪਾਣੀ ਤੁਸੀਂ ਪੀ ਲਿਓ? ਹਾਂ, ਬਹੁਤ ਵਧੀਆ ਪ੍ਰਬੰਧ ਆ ਬਾਈ ਦਾ। ਬਸ ਫਿਰ ਹੁਣ ਐਂ ਦੇਖਣ ਦੇ ਵੀ ਕਬੂਤਰ ਕਿੱਥੇ ਫਿਰ? ਹਾਂ, ਬਸ ਸ਼ਾਮ ਤੱਕ ਦੇਖਾਂਗੇ, 5:30 ਵਜੇ। ਠੀਕ ਆ, ਤੇ ਫਿਰ ਇਹ ਆਪਾਂ ਨੂੰ ਜਿਹੜਾ ਸ਼ੌਂਕ ਪਿਆ ਹੋਇਆ ਕਦੋਂ ਕਦਾ ਪਿਆ ਹੋਇਆ? ਇਹ ਤਾਂ ਜੀ ਬਸ ਜਨਮ ਤੋਂ ਹੀ ਕਲਕਾਰੀ ਮਾਰੀ ਆ ਜਦੋਂ ਬਸ। ਅੱਛਾ ਠੀਕ ਆ, ਆਪਣੇ ਕੋਲੋਂ ਕਿੰਨੇ ਕਬੂਤਰ ਹੈ? ਕਬੂਤਰ ਹੈਗਾ ਜੀ ਆਪਣੇ ਕੋਲ 150-200 ਦੇ ਨੇੜੇ ਜੀ। ਠੀਕ ਆ, ਕਬੂਤਰ ਵੀ ਵਾਹਵਾ ਹੈਗਾ। ਹਾਂਜੀ ਹਾਂਜੀ। ਤੇ ਕੀ ਲੱਗਦਾ ਵੀ ਐਤਕੀ ਬਾਜੀ ਮਾਰੋਗੇ ਫਿਰ? ਬਾਕੀ ਚਲੋ ਮਾਰਨ ਖਾਤਰ ਤਾਂ ਸਾਰੇ ਆਉਂਦੇ ਜੀ, ਜਿੱਤਣ ਖਾਤਰ ਹੈ ਨਾ ਜੀ। ਹਾਂਜੀ, ਬਾਕੀ ਬਾਕੀ ਜੋ ਕਿਸਮਤ ਹੁੰਦੀ ਹੈ ਜੀ ਲਿਖਿਆ। ਠੀਕ ਹੈ ਜੀ। ਤੇ ਹੁਣ ਤਾਂ ਜੀ ਆਪਾਂ ਮਤਲਬ ਕਿੰਨੀਆਂ ਕੁ ਬਾਜੀਆਂ ਜਿੱਤ ਲਏ? ਬਾਜੀਆਂ ਅਣਗਿਤ ਜਿੱਤ ਚੁੱਕੇ ਹਾਂ ਜੀ, ਬਹੁਤ। ਅੱਛਾ, ਬਹੁਤ ਬਾਜੀਆਂ ਜਿੱਤ ਲਏ? ਮਾਲਕ ਦੀ ਕਿਰਪਾ ਜੀ ਪੂਰੀ। ਤੇ ਧੰਨਵਾਦ ਬਾਈ ਜੀ ਗੱਲਬਾਤ ਕਰਨ ਵਾਸਤੇ। ਆ ਜਾਓ ਦਰਸ਼ਕੋ, ਹੁਣ ਅੱਗੇ ਵੱਲ ਨੂੰ ਚੱਲਦੇ ਹਾਂ ਆਪਾਂ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਚਲ ਮੈਂ ਇੱਥੇ ਬਹਿ ਜਾਂਦਾ, ਥਾਂ ਤਾਂ ਮੈਨੂੰ ਇੱਥੇ ਘੱਟ ਹੀ ਲੱਗਦਾ, ਇਕੱਠ ਤੁਸੀਂ ਬਾਹਲਾ ਹੋਇਆ ਪਿਆ। ਹਾਂਜੀ। ਤੇ ਬਾਈ ਜੀ ਹੁਣ ਪਹਿਲਾਂ ਮੈਨੂੰ ਐਂ ਦੱਸੋ ਵੀ ਆਪਾਂ ਕਿੰਨੇ ਕਬੂਤਰ ਛੱਡਦੇ? ਇੱਥੇ 7 ਕਬੂਤਰ ਛੁੱਟੇ ਆ, ਆਪਣਾ ਤਾਂ 1 ਹੀ ਛੱਡਿਆ ਹੋਇਆ ਜੀ। ਆਪਣਾ 1 ਛੱਡਿਆ ਹੋਇਆ? ਠੀਕ ਆ ਜੀ। ਹਾਂਜੀ। ਤੇ ਆਪਣਾ ਕਿਹੜਾ ਪਿੰਡ ਆ ਜੀ ਫਿਰ? ਰੂਮੀ ਪਿੰਡ ਆ ਜੀ ਆਪਣਾ। ਆਪਣਾ ਰੂਮੀ ਪਿੰਡ, ਉਹਨੂੰ ਜਸਪਾਲ ਭੱਟੀ ਬਾਈ ਨੂੰ ਜਾਣਦੇ ਹੋ ਜੀ?
ਉਧਰ ਮੈਂ ਵੀਡੀਓ ਕਰਕੇ ਆਇਆ ਸੀ ਕਮਾਲਪੁਰੇ ਵਾਲਾ ਹਾਂਜੀ ਕਮਾਲਪੁਰੇ ਵਾਲਾ ਹਾਂਜੀ ਹਾਂਜੀ ਠੀਕ ਹੈ ਤੇ ਆਪਣੇ ਕੋਲੋਂ ਕਿੰਨੇ ਕਬੂਤਰ ਆਏ ਆਪਣੇ ਕੋਲ ਹੈਗੇ ਆ ਜੀ 80 85 ਕਬੂਤਰ ਹੈ ਅੱਛਾ ਬਾਵਾ ਕਬੂਤਰ ਆ ਫਿਰ ਤੁਹਾਡੇ ਕੋਲੇ ਤੇ ਫਿਰ ਸ਼ੌਂਕ ਤਾਂ ਮੈਂ ਨਾ ਫਿਰ ਬਾਵਾ ਟਾਈਮ ਦਾ ਹੋ ਇਹ ਡੈਡੀ ਤੋਂ ਸ਼ੌਂਕ ਆ ਪਹਿਲਾਂ ਤੋਂ ਹੀ ਯਾਨੀ ਅੱਛਾ ਡੈਡੀ ਤੋਂ ਸ਼ੌਂਕ ਹਾਂਜੀ ਹਾਂਜੀ ਉਹ ਦਾ ਸ਼ੌਂਕ ਫਿਰ ਬਈ ਮਤਲਬ ਨਾਲ ਦੀ ਸਟੱਡੀ ਦੇ ਨਾਲ ਨਾਲ ਇਹ ਕੰਮ ਕਰਦਾ ਹਾਂਜੀ ਹਾਂਜੀ ਤੇ ਫਿਰ ਹੁਣ ਤਾਂ ਹੀ ਮਤਲਬ ਕਿੰਨੀ ਆ ਕਾ ਆਪਾਂ ਬਾਜੀਆਂ ਫਿਰ ਬਈ ਸੇ ਬਹੁਤ ਲੈ ਲੇ ਆਪਾਂ 8-9 ਸੇ ਲੈ ਲੇ ਕਿ 8-9 ਸੇ ਲੈ ਹਾਂਜੀ ਠੀਕ ਆ ਤੇ ਮਤਲਬ ਮੱਲਾ ਹੀ ਮਾਰਗਾ ਜਿੱਥੇ ਗਏ ਨਹੀਂ ਵਧੀਆ ਰਹੇ ਆ ਵਧੀਆ 5-5 6-6 ਕਬੂਤਰਾਂ ਚ ਰਹੇ ਆਪਣੇ ਕਬੂਤਰ ਅੱਛਾ ਠੀਕ ਹੈ ਹਾਂਜੀ ਤੇ ਅੱਜ ਕਿਵੇਂ ਲੱਗਦਾ ਵੀ ਕੀ ਵਿਚਾਰ ਆ ਇਹ ਛੱਡਿਆ ਹੀਰਾਂ ਜਿੱਤਿਆ ਸੀ ਹੁਣ 5 ਰਹਿ ਗਏ ਸੀ ਉਹਦੇ ਅੱਛਾ ਠੀਕ ਬੱਚੇ ਆ ਤੀਜੀ ਗਲੀ ਚ ਹਾਂਜੀ ਠੀਕ ਹੈ ਤੇ ਮੈਂ ਸਵੇਰ ਦੀ ਆਏ ਮੈਂ ਫਿਰ ਕੰਮ ਟੈਟ ਹੀ ਹੈ ਹਾਂਜੀ ਹਾਂਜੀ ਠੀਕ ਹੈ ਤੇ ਦਰਸ਼ਕੋ ਦੂਜੀ ਗੱਲ ਮੈਂ ਹੋਰ ਦੱਸਦਾ ਵੀ ਇਹ ਬਾਈ ਜੀ ਦੇ ਆਪਾਂ ਪਿੰਡ ਵੀ ਜਾਵਾਂਗੇ ਰੂਮੀ ਖਾਸ ਬਾਈ ਜੀ ਦੀ ਵੀਡੀਓ ਕਰਕੇ ਆਉਣੀ ਆ ਬਾਈ ਜੀ ਨੂੰ ਧਿਆਨ ਨਾਲ ਦੇਖ ਲਓ ਤੇ ਆਪਾਂ ਹੁਣ ਅੱਗੇ ਵੱਲ ਚੱਲਦੇ ਧੰਨਵਾਦ ਬਾਈ ਜੀ ਗੱਲਬਾਤ ਕਰਨ ਵਾਸਤੇ ਠੀਕ ਹੈ ਤੇ ਬਾਈ ਕਿੰਨੇ ਕਬੂਤਰ ਨੇ ਆਪਣੇ ਆਪਣੇ ਇੱਕ ਆ ਜੀ ਆਪਣੇ ਇੱਕ ਆ ਹਾਂਜੀ ਠੀਕ ਆ ਤੇ ਬਾਈ ਮਤਲਬ ਕੀ ਲੱਗਦਾ ਵੀ ਜਿੱਤੋਗੇ ਫਿਰ ਬਾਜੀ ਗਏ ਬਾਕੀ ਕਿਸਮਾਂ ਦਾ ਮਹਾਰਾਜ ਤੇ ਜਿੱਤਣ ਨਹੀਂ ਛੱਡਿਆ ਜਿੱਤਣ ਨਹੀਂ ਛੱਡਿਆ ਠੀਕ ਆ ਜੀ ਕਬੂਤਰ ਫਿਰ ਫਿਰਦਾ ਆਪਣਾ ਤਾਂ ਦੇਖ ਰਹੇ ਹਾਂ ਹਾਂਜੀ ਠੀਕ ਆ ਤੇ ਹੁਣ ਤਾਂ ਹੀ ਆਪਾਂ ਵੀ ਜਿਹੜਾ ਇਹ ਆਪਾਂ ਨੂੰ ਸ਼ੌਂਕ ਪਿਆ ਵੀ ਕਦੋਂ ਕਦੋਂ ਪੈ ਗਿਆ ਸੀਗਾ ਜੀ 8-9 ਸਾਲ ਦਾ ਅੱਛਾ ਉਦੋਂ ਤੋਂ ਪੈ ਗਿਆ ਹਾਂਜੀ ਠੀਕ ਆ ਹੁਣ ਕਿੰਨੀਆਂ ਵੀ ਮਤਲਬ ਬਾਜੀਆਂ ਹੁਣ ਤਾਂ ਤੁਸੀਂ ਜਿੱਤ ਲੀਆਂ 22 ਨਹੀਂ ਜਿੱਤਦੇ ਜਾਂਦੇ ਅੱਛਾ 22 ਕਿੰਨੀਆਂ ਕੁ ਜਿੱਤ ਲੀਆਂ ਬਾਜੀਆਂ ਬਾਜੀਆਂ ਦੀ ਗਿਣਤੀ ਕੋਈ ਨਹੀਂ ਸਮਝਿਆ ਕਿ ਨੇ ਬਈ ਮਤਲਬ ਇਹ ਛੱਡਤੇ ਹੁਣ 5-4 ਸਾਲਾਂ ਬਾਅਦ ਫੇਰ ਰੱਖੇ ਆ ਹੁਣ ਦੁਬਾਰਾ ਠੀਕ ਆ ਵੀ ਸ਼ੌਂਕ ਹੀ ਆ ਹਾਂ ਹਾਂਜੀ ਫਿਰ ਦੋਸਤੋ ਕਿਵੇਂ ਲੱਗੀ ਅੱਜ ਦੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤਾਂ ਕਿ ਜਦੋਂ ਆਪਾਂ ਨਵੀਂ ਇੰਟਰਸਟਿੰਗ ਵੀਡੀਓ ਲੈ ਕੇ ਆਈਏ ਨਾਲ ਹੀ ਤੁਹਾਡੇ ਕੋਲ ਪਹੁੰਚ ਜੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਉਨੇ ਟਾਈਮ ਲਈ ਧੰਨਵਾਦ।